ਸਤਿ ਸ਼੍ਰੀ ਅਕਾਲ, ਦਾ ਪੰਜਾਬ ਟੀ ਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਜੱਜ ਸਿੰਘ ਚਾਹਲ ਸਵਾਗਤ ਕਰਦਾ। ਵਿਰੋਧੀ ਧਿਰ ਦੇ ਨੇਤਾ ਦੇ ਅਹੁਦੇ ਨੂੰ ਬਦਲਣ ਤੋਂ ਬਾਅਦ ਆਮ ਆਦਮੀ ਪਾਰਟੀ ਵਿੱਚ ਜੋ ਤੂਫਾਨ ਉੱਠਿਆ ਸੀ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਭਗਵੰਤ ਮਾਨ ਦੀ ਪ੍ਰਤੀਕਿਰਿਆ ਕਾਫੀ ਦੇਰ ਤੋਂ ਉਡੀਕੀ ਜਾ ਰਹੀ ਸੀ ਅਤੇ ਹੁਣ ਭਗਵੰਤ ਮਾਨ ਨੇ ਆਪਣੀ ਚੁੱਪ ਤੋੜੀ ਹੈ। ਪਰ ਚੁੱਪ ਤੋੜੀ ਹੈ ਇੱਕ ਟਵੀਟ ਕਰਕੇ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ, ਆਪਣੇ ਖੂਨ ਪਸੀਨੇ ਨਾਲ ਬਣਾਈ ਪਾਰਟੀ 'ਚ ਸੰਕਟ ਦੇਖ ਕੇ ਮਨ ਉਦਾਸ ਹੈ। ਵਿਰੋਧੀ ਜ਼ਰੂਰ ਖੁਸ਼ ਹੁੰਦੇ ਹੋਣਗੇ। ਦੁੱਖ ਹੈ ਕਿ ਮੇਰੇ ਅਧਿਕਾਰ ਵਿੱਚ ਕੁਝ ਵੀ ਨਹੀਂ, ਕਿਉਂਕਿ ਇਹ ਸਾਰਾ ਹੱਕ ਚੁਣੇ MLAs ਦਾ ਹੈ। ਖਹਿਰਾ ਸਾਹਿਬ ਮੇਰੇ ਵੱਡੇ ਭਰਾ ਨੇ ਅਤੇ ਬਹੁਤ ਬੇਖੌਫ ਅਤੇ ਬੇਬਾਕ ਨੇਤਾ ਨੇ। ਮੈਨੂੰ ਉਮੀਦ ਹੈ ਕਿ ਉਹ ਸਾਰਿਆਂ ਨਾਲ ਮਿਲ ਕੇ ਸੰਕਟ ਦਾ ਹੱਲ ਕੱਢ ਲੈਣਗੇ। ਭਗਵੰਤ ਮਾਨ ਦੇ ਇਸ ਟਵੀਟ ਦਾ ਜਵਾਬ ਆਮ ਆਦਮੀ ਪਾਰਟੀ ਦੇ ਵਿਧਾਇਕ ਕੰਵਰ ਸੰਧੂ ਨੇ ਰੀਟਵੀਟ ਕਰਕੇ ਦਿੱਤਾ ਹੈ। ਕੰਵਰ ਸੰਧੂ ਦਾ ਕਹਿਣਾ ਹੈ ਕਿ ਭਗਵੰਤ ਮਾਨ ਨੂੰ ਇਹਨਾਂ ਟਵੀਟ ਕਲਚਰ ਤੋਂ ਬਾਹਰ ਆ ਕੇ ਪ੍ਰੈਕਟੀਕਲੀ ਵੀ ਕੋਈ ਕੰਮ ਕਰਨਾ ਚਾਹੀਦਾ ਹੈ ਅਤੇ ਪਾਰਟੀ ਨੂੰ ਇਸ ਕਲੇਸ਼ ਦੇ ਵਿੱਚੋਂ, ਇਸ ਬਖੇੜੇ ਦੇ ਵਿੱਚੋਂ, ਇਸ ਸੰਕਟ ਦੇ ਵਿੱਚੋਂ ਕੱਢਣ ਲਈ ਕੁਝ ਪ੍ਰੈਕਟੀਕਲੀ ਕੰਮ ਵੀ ਕਰਨਾ ਚਾਹੀਦਾ ਹੈ। ਇਸ ਤੋਂ ਬਾਅਦ ਦੇਖਿਆ ਇਹ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਭਗਵੰਤ ਮਾਨ ਤੋਂ ਕਾਫੀ ਉਮੀਦਾਂ ਲਗਾ ਕੇ ਬੈਠੀ ਹੋਈ ਹੈ, ਪਰ ਭਗਵੰਤ ਮਾਨ ਨੇ ਤਾਂ ਆਪਣੇ ਆਪ ਨੂੰ ਬੇਵਾਸੀ ਦੱਸ ਦਿੱਤਾ ਹੈ। ਉਹਦਾ ਦੂਜੇ ਪਾਸੇ ਜੇਕਰ ਗੱਲ ਕਰੀਏ ਦਿੱਲੀ ਲੀਡਰਸ਼ਿਪ ਅਤੇ ਸੁਖਪਾਲ ਸਿੰਘ ਖਹਿਰਾ ਦੀ, ਤਾਂ ਉਹਨਾਂ ਦੇ ਵਿਚਕਾਰ ਹੋਰ ਵੀ ਤਲਵਾਰਾਂ ਤਣੀਆਂ ਦਿਖਾਈ ਦੇ ਰਹੀਆਂ ਨੇ। ਮਨੀਸ਼ ਸਿਸੋਦੀਆ ਨੇ ਆਮ ਆਦਮੀ ਪਾਰਟੀ ਦੇ ਅਹੁਦੇਦਾਰਾਂ ਦੇ ਨਾਲ, ਡਾਕਟਰ ਬਲਬੀਰ ਸਿੰਘ ਹੋਰਾਂ ਦੇ ਨਾਲ ਦਿੱਲੀ ਵਿਖੇ ਇੱਕ ਮੀਟਿੰਗ ਕੀਤੀ, ਜਿਸ ਤੋਂ ਬਾਅਦ ਸਿਸੋਦੀਆ ਦਾ ਕਹਿਣਾ ਹੈ ਕਿ 2 ਅਗਸਤ ਦੀ ਮੀਟਿੰਗ ਐਂਟੀ ਪਾਰਟੀ ਐਕਟੀਵਿਟੀ ਹੈ। MLAs ਜਿਨ੍ਹਾਂ ਨੇ ਇਹ ਫੈਸਲਾ ਲਿਆ ਹੈ उनके खिलाफ माहौल बनाने की कोशिश की जाएगी तो उसको एंटी पार्टी करार दिया जाएगा। क्या अनुशासनात्मक कार्रवाई करेंगे उन लोगों पर जिन लोगों ने, ये अगर बैठक में कोई विधायक जाता है? नहीं, अभी संदेश यही है पूरे पंजाब के वॉलंटियर्स को, पूरे पंजाब के लोगों को, कि ये जो मीटिंग बुलाई गई है ये एंटी पार्टी। मनीष सिसोदिया के इस बयान तो बाद भी सुखपाल सिंह खहरा टलदे दिखाई नहीं दे रहे। वो 2 अगस्त की कन्वेंशन करने लैके अड़े हुए ने, उन्होंने तो सारे पंजाबियों इस कन्वेंशन शामिल होने की अपील भी कर दी है। सरदार भगवंत सिंह मान ना मेरी अपनी गल हुई है, मैं उन्होंने परसनली रिक्वेस्ट की है। सरदार हरविंदर सिंह फुलका साढ़े कल वाली मीटिंग शामिल से, मेरी उन्होंने भी बहुत पुरजोर सिफारिश है। साढ़े सारे सत्कारयोग MLAs जेडे ਸਾਡੇ ਨਾਲ ਨੇ, ਅਸੀਂ ਸਾਰਿਆਂ ਨੇ ਕੱਲ ਮਿਲ ਕੇ, ਜਿਹੜੇ ਸਾਡੇ ਨਾਲ ਕੱਲ ਮੀਟਿੰਗ ਚ ਨਹੀਂ ਵੀ ਆਏ ਜਾਂ ਜਿਹੜੇ ਕੁਛ ਸਮਝਦੇ ਨੇ ਕਿ ਅਸੀਂ ਮੇਰੇ ਨਾਲ ਉਹਨਾਂ ਦੇ ਉਹ ਸਮਝਦੇ ਨੇ ਕਿ ਅਸਹਿਮਤੀ ਆ ਮੇਰੀ, ਉਹਨਾਂ ਨੂੰ ਵੀ ਪੁਰਜ਼ੋਰ ਸਿਫਾਰਿਸ਼ ਆ, ਹੱਥ ਜੋੜ ਕੇ ਆ, ਦਲੀਲ ਆ, ਮੇਰੀ ਬੇਨਤੀ ਆ ਕਿ ਆਓ ਆਪਾਂ ਸਾਰੇ ਮਿਲ ਕੇ ਆਪਣੇ ਪੰਜਾਬ ਦਾ ਜਿਹੜਾ ਆਉਣ ਵਾਲਾ ਸਮਾਂ ਵਾ, ਪੰਜਾਬ ਦੇ ਬੜੇ ਬੜੇ ਨਾਜ਼ੁਕ ਦੌਰ ਚ ਗੁਜ਼ਰ ਰਿਹਾ ਵਾ, ਇਸ ਆਪਣੇ ਪੰਜਾਬ ਨੂੰ ਠੀਕ ਕਰਨ ਲਈ, ਆਪਣੇ ਪੰਜਾਬ ਦੇ ਮੁੱਦਿਆਂ ਦੇ ਉੱਤੇ ਠੀਕ ਐਕਸ਼ਨ ਲੈਣ ਲਈ, ਆਪਾਂ ਫੈਸਲਿਆਂ ਦਾ ਜੋ ਅਧਿਕਾਰ ਖੇਤਰ ਆ ਉਹ ਆਪਾਂ ਆਪਣੇ ਪੰਜਾਬ ਦੇ ਵਿੱਚ ਰੱਖੀਏ। ਮੈਨੂੰ ਪੂਰਨ ਆਸ ਹੈ ਕਿ ਉਹ ਪੰਜਾਬ ਦੇ ਵਾਲੰਟੀਅਰਸ ਦੀ ਨਵਜ਼ ਜ਼ਰੂਰ ਦੇਖਣਗੇ, ਪੰਜਾਬ ਦੇ ਲੋਕਾਂ ਦੀ ਨਵਜ਼ ਜ਼ਰੂਰ ਸਮਝਣਗੇ। ਇਸ ਸਾਰੇ ਘਟਨਾਕ੍ਰਮ ਤੋਂ ਬਾਅਦ ਇਹ ਸਾਫ਼ ਦੇਖਣ ਨੂੰ ਮਿਲ ਰਿਹਾ ਹੈ ਕਿ ਆਮ ਆਦਮੀ ਪਾਰਟੀ ਦਾ 2 ਅਗਸਤ ਨੂੰ ਟੁੱਟਣਾ ਤੈਅ ਹੈ, ਕਿਉਂਕਿ ਲੀਡਰਸ਼ਿਪ ਨੇ ਇਹ ਡਿਕਲੇਅਰ ਕਰ ਦਿੱਤਾ ਹੈ, ਐਲਾਨ ਕਰ ਦਿੱਤਾ ਹੈ ਕਿ 2 ਅਗਸਤ ਦੀ ਕਨਵੈਨਸ਼ਨ ਐਂਟੀ ਪਾਰਟੀ ਐਕਟੀਵਿਟੀ ਹੈ, ਯਾਨੀ ਕਿ ਪਾਰਟੀ ਵਿਰੋਧੀ ਗਤੀਵਿਧੀ ਹੈ, ਅਤੇ ਜੋ ਵੀ ਇਸ ਕਨਵੈਨਸ਼ਨ ਦੇ ਵਿੱਚ ਜਾਏਗਾ ਉਸ 'ਤੇ ਕਾਰਵਾਈ ਜ਼ਰੂਰ ਹੋਏਗੀ। ਡਾਕਟਰ ਬਲਬੀਰ ਸਿੰਘ ਅਤੇ ਹਰਪਾਲ ਸਿੰਘ ਚੀਮਾ ਇੱਥੇ ਇਹ ਗੱਲ ਸਾਫ਼ ਕਹਿੰਦੇ ਦਿਖਾਈ ਦਿੱਤੇ, ਭਾਵੇਂ ਕਿ ਮਨੀਸ਼ ਸਿਸੋਦੀਆ ਨੇ ਇਹ ਗੱਲ ਸਿੱਧੇ ਤੌਰ 'ਤੇ ਨਹੀਂ ਕਹੀ। ਇਸ ਤੋਂ ਬਾਅਦ ਖਹਿਰਾ ਇਸ ਕਨਵੈਨਸ਼ਨ ਲਈ ਅੜੇ ਹੋਏ ਨੇ ਅਤੇ ਜੋ ਵੀ MLAs ਉਹਨਾਂ ਦੇ ਨਾਲ ਨੇ ਉਹ ਵੀ ਬਿਲਕੁਲ ਡਟ ਕੇ ਖਹਿਰਾ ਦੇ ਨਾਲ ਖੜੇ ਨੇ। ਇਸ ਕਰਕੇ 2 ਅਗਸਤ ਦੀ ਕਨਵੈਨਸ਼ਨ ਜ਼ਰੂਰ ਹੋਏਗੀ ਅਤੇ ਆਮ ਆਦਮੀ ਪਾਰਟੀ ਵੀ ਜ਼ਰੂਰ ਟੁੱਟੇਗੀ, ਕਿਉਂਕਿ ਕਨਵੈਨਸ਼ਨ ਤੋਂ ਬਾਅਦ ਇਹਨਾਂ ਵਿਧਾਇਕਾਂ 'ਤੇ ਪਾਰਟੀ ਵੱਲੋਂ ਕਾਰਵਾਈ ਕੀਤੀ ਜਾ ਸਕਦੀ ਹੈ। ਪਰ ਭਗਵੰਤ ਮਾਨ ਦਾ ਇੱਥੇ ਜੋ ਬਿਆਨ ਆਇਆ, ਉਹਨਾਂ ਨੇ ਆਪਣੀ ਜੋ ਚੁੱਪੀ ਤੋੜੀ ਹੈ ਉਸ ਨੂੰ ਲੈ ਕੇ ਵੀ ਪੰਜਾਬ ਦੀ ਸਿਆਸਤ, ਖਾਸ ਤੌਰ 'ਤੇ ਆਮ ਆਦਮੀ ਪਾਰਟੀ ਭੁਲੇਖੇ ਦੀ ਸਥਿਤੀ ਵਿੱਚ ਫਸੀ ਹੋਈ ਹੈ ਕਿ ਭਗਵੰਤ ਮਾਨ ਨੇ ਤਾਂ ਆਪਣੇ ਆਪ ਨੂੰ ਪੂਰੀ ਤਰ੍ਹਾਂ ਬੇਵਾਸੀ ਦੱਸ ਦਿੱਤਾ ਹੈ। ਉਹਨਾਂ ਦਾ ਤਾਂ ਕਹਿਣਾ
ਕਹਿਣਾ ਹੈ ਕਿ ਮੈਂ ਇਸ ਦੇ ਵਿੱਚ ਕੁਝ ਵੀ ਨਹੀਂ ਕਰ ਸਕਦਾ, ਜਦਕਿ ਸਾਰੇ ਜਾਣਦੇ ਨੇ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ ਵਜੂਦ ਭਗਵੰਤ ਮਾਨ ਦੇ ਨਾਲ ਹੀ ਹੈ, ਅਤੇ ਇਹ ਨਹੀਂ ਹੋ ਸਕਦਾ ਕਿ ਭਗਵੰਤ ਮਾਨ ਦਿੱਲੀ ਲੀਡਰਸ਼ਿਪ ਨੂੰ ਕੁਝ ਕਹਿਣ ਅਤੇ ਦਿੱਲੀ ਲੀਡਰਸ਼ਿਪ ਉਹਨਾਂ ਦੀ ਗੱਲ ਨਾ ਮੰਨੇ। ਪਰ ਸੁਖਪਾਲ ਸਿੰਘ ਖਹਿਰਾ ਨੇ ਵੀ ਭਗਵੰਤ ਮਾਨ ਨੂੰ ਲੈ ਕੇ ਇੱਕ ਨਵਾਂ ਦਾਅ ਖੇਡ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਭਗਵੰਤ ਮਾਨ ਦੇ ਨਾਲ ਉਹਨਾਂ ਦੀ ਗੱਲ ਹੋਈ ਹੈ ਅਤੇ ਉਹਨਾਂ ਨੇ ਭਗਵੰਤ ਮਾਨ ਨੂੰ ਵੀ 2 ਅਗਸਤ ਦੀ ਕਨਵੈਨਸ਼ਨ ਦੇ ਵਿੱਚ ਸ਼ਾਮਿਲ ਹੋਣ ਦਾ ਸੱਦਾ ਦੇ ਦਿੱਤਾ ਹੈ। ਹੁਣ ਕੀ ਭਗਵੰਤ ਮਾਨ 2 ਅਗਸਤ ਦੀ ਵਲੰਟੀਅਰਸ ਕਨਵੈਨਸ਼ਨ ਦੇ ਵਿੱਚ ਸ਼ਾਮਿਲ ਹੋਣਗੇ? ਇਸ 'ਤੇ ਸਭ ਦੀਆਂ ਨਿਗਾਹਾਂ ਰਹਿਣਗੀਆਂ, ਅਤੇ ਜੇਕਰ ਭਗਵੰਤ ਮਾਨ ਇਸ ਕਨਵੈਨਸ਼ਨ ਦੇ ਵਿੱਚ ਸ਼ਾਮਿਲ ਹੋ ਜਾਂਦੇ ਨੇ ਤਾਂ ਫਿਰ ਦਿੱਲੀ ਲੀਡਰਸ਼ਿਪ ਇਸ 'ਤੇ ਕੀ ਕਾਰਵਾਈ ਕਰੇਗੀ, ਇਸ 'ਤੇ ਕੀ ਸਟੈਪ ਚੁੱਕੇਗੀ, ਇਹ ਵੀ ਉਹਨਾਂ ਲਈ ਕੋਈ ਸੌਖਾ ਕੰਮ ਨਹੀਂ ਹੋਏਗਾ। ਪਰ ਇੱਕ ਸਵਾਲ ਹੁਣ ਅਸੀਂ ਤੁਹਾਡੇ ਤੋਂ, ਪੰਜਾਬ ਦੇ ਲੋਕਾਂ ਤੋਂ ਪੁੱਛ ਲੈਣਾ ਚਾਹੁੰਦੇ ਹਾਂ ਕਿ ਕੀ ਤੁਹਾਨੂੰ ਲੱਗਦਾ ਹੈ ਕਿ ਭਗਵੰਤ ਮਾਨ ਨੂੰ ਸੁਖਪਾਲ ਖਹਿਰਾ ਵੱਲੋਂ ਬੁਲਾਈ ਗਈ 2 ਅਗਸਤ ਦੀ ਵਲੰਟੀਅਰਸ ਕਨਵੈਨਸ਼ਨ ਦੇ ਵਿੱਚ ਸ਼ਾਮਿਲ ਹੋਣਾ ਚਾਹੀਦਾ ਹੈ, ਬਠਿੰਡੇ ਦੀ ਰੈਲੀ ਵਿੱਚ ਪਹੁੰਚਣਾ ਚਾਹੀਦਾ ਹੈ? ਇਸ ਬਾਰੇ ਤੁਹਾਡੀ ਕੀ ਰਾਏ? ਇਸ ਵੀਡੀਓ 'ਤੇ ਕਮੈਂਟ ਕਰਕੇ ਆਪਣੀ ਰਾਏ ਖੁੱਲ੍ਹ ਕੇ ਬੇਬਾਕ ਹੋ ਕੇ ਜ਼ਰੂਰ ਦਿਓ। ਜੇਕਰ ਤੁਹਾਨੂੰ ਦਾ ਪੰਜਾਬ ਟੀਵੀ ਨਿਊਜ਼ ਚੈਨਲ ਪਸੰਦ ਆਉਂਦਾ ਹੈ ਤਾਂ ਇਸ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ। ਜੇਕਰ ਤੁਸੀਂ ਇਹ ਵੀਡੀਓ ਫੇਸਬੁੱਕ 'ਤੇ ਦੇਖ ਰਹੇ ਹੋ ਤਾਂ ਫੇਸਬੁੱਕ 'ਤੇ ਸਾਡਾ ਪੇਜ ਲਾਈਕ ਕਰ ਲਓ, ਤਾਂ ਜੋ ਤੁਸੀਂ ਪੰਜਾਬ ਦੀ ਕਿਸੇ ਵੀ ਖਬਰ ਤੋਂ ਖੁੰਝ ਨਾ ਸਕੋ। ਮੈਂ ਜੱਜ ਸਿੰਘ ਚਾਲ ਅਗਲੀ ਵਾਰ ਫੇਰ ਹਾਜ਼ਰ ਹੋਵਾਂਗਾ ਇਸੇ ਤਰ੍ਹਾਂ ਹੀ ਖਬਰ ਦੇ ਨਾਲ, ਖਬਰ ਦੀ ਨਿਰਪੱਖਤਾ ਦੇ ਨਾਲ। ਤੁਸੀਂ ਬਣੇ ਰਹੋ ਦਾ ਪੰਜਾਬ ਟੀਵੀ ਦੇ ਨਾਲ। ਦੋਸਤੋ, ਅੱਜ ਮੈਂ ਤੁਹਾਡੇ ਨਾਲ ਗੱਲ ਕਰਨੀ ਹੈ 2 ਅਗਸਤ ਦਿਨ ਵੀਰਵਾਰ ਜੋ ਆਮ ਆਦਮੀ ਪਾਰਟੀ ਵਾਲੰਟੀਅਰਸ ਕਨਵੈਨਸ਼ਨ ਕੀਤੀ ਜਾ ਰਹੀ ਆ ਬਠਿੰਡੇ ਵਿਖੇ। ਅੱਜ ਮੈਂ ਬਠਿੰਡੇ ਖੜ੍ਹਾਂ ਇੱਥੇ ਥਰਮਲ ਪਾਵਰ ਪਲਾਂਟ ਦੇ ਲਾਗੇ, ਤਾਂ ਮੈਂ ਤੁਹਾਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਆਪਾਂ ਸਭ ਨੇ ਜਿੱਥੇ ਵੀ ਤੁਸੀਂ ਪੰਜਾਬ ਦੇ ਵਿੱਚ ਮੇਰੀ ਆਵਾਜ਼ ਸੁਣਦੇ ਹੋ, ਮੇਰੀ ਤੁਹਾਨੂੰ ਬਹੁਤ ਨਿਮਰਤਾ ਨਾਲ ਫਰਿਆਦ ਆ ਕਿ ਆਪਾਂ ਆਪਣੇ ਪੰਜਾਬ ਦੇ ਜਿਹੜੇ ਪੱਖ ਦੇ ਮੁੱਦੇ ਨੇ ਔਰ ਜੋ ਸਾਡੀ ਪਾਰਟੀ ਦਾ ਇਸ ਵਕਤ ਜੋ ਆਮ ਆਦਮੀ ਪਾਰਟੀ ਦਾ ਇੱਕ ਖਿੱਚੋਤਾਣ ਬਣੀ ਹੋਈ ਆ ਉਸ ਨੂੰ ਸਹੀ ਦਿਸ਼ਾ ਵੱਲ ਲੈ ਕੇ ਜਾਣ ਵਾਸਤੇ ਆਪਾਂ ਸਾਰੇ ਪੰਜਾਬੀ ਇੱਕ ਵਾਰੀ ਹੁੰਮ ਹੁਮਾ ਕੇ 2 ਅਗਸਤ ਨੂੰ ਦਿਨ ਵੀਰਵਾਰ ਬਠਿੰਡੇ ਵਿਖੇ ਪਹੁੰਚਣ ਦੀ ਆਪਾਂ ਸਾਰੇ ਚਾਰਾਜੋਈ ਕਰੀਏ, ਯਤਨ ਕਰੀਏ ਔਰ ਵੱਡੀ ਗਿਣਤੀ ਦੇ ਵਿੱਚ ਇੱਥੇ ਆਪਾਂ ਇਕੱਠ ਕਰੀਏ। ਔਰ ਜਿੱਦਾਂ ਦਾ ਮੈਨੂੰ ਫੀਡਬੈਕ ਮਿਲ ਰਹੀ ਆ ਬਠਿੰਡੇ ਦੇ ਇਰਦ ਗਿਰਦ ਜਿਹੜੇ ਮਾਲਵੇ ਦੇ ਜ਼ਿਲ੍ਹੇ ਨੇ ਅਤੇ ਬਾਕੀ ਪੰਜਾਬ ਦੇ ਜ਼ਿਲ੍ਹਿਆਂ 'ਚੋਂ ਆਪਣੇ ਪਾਰਟੀ ਦੇ ਵਾਲੰਟੀਅਰਸ ਵਿੱਚ ਬਹੁਤ ਬੇਤਹਾਸ਼ਾ ਬਹੁਤ ਜੋਸ਼ ਆ, ਉਹ ਚਾਹੁੰਦੇ ਨੇ ਕਿ ਅਸੀਂ ਜੋ ਆਮ ਆਦਮੀ ਪਾਰਟੀ ਦਾ ਇਸ ਵਕਤ ਗ੍ਰਾਫ ਜਿਹੜਾ ਗਿਰ ਰਿਹਾ ਸੀ ਇਸ ਨੂੰ ਆਪਾਂ ਬਹਾਲ ਕਰੀਏ, ਆਮ ਆਦਮੀ ਪਾਰਟੀ ਨੂੰ ਇੱਕ ਵਾਕਿਆ ਹੀ ਪੰਜਾਬ ਦੇ ਵਿੱਚ ਤੀਸਰੇ ਬਦਲ ਦੀ ਸ਼ਕਲ ਵਿੱਚ ਪੇਸ਼ ਕਰੀਏ। ਇੱਕ ਵਾਰ ਆਪਣੇ ਘਰ ਨੂੰ ਆਪਾਂ ਸਾਰਾ ਠੀਕ ਕਰੀਏ ਅਤੇ ਫਿਰ ਅੱਛੇ ਆਦਮੀਆਂ ਨੂੰ ਪੰਜਾਬ ਦੇ ਵਿੱਚ ਨਾਲ ਲੈ ਕੇ ਆਪਣੇ ਪੰਜਾਬ ਨੂੰ ਜਿਹੜਾ ਪੰਜਾਬ ਇਸ ਵਕਤ ਬਹੁਤ ਬੁਰੀ ਤਰ੍ਹਾਂ ਨਿਕਾਰ ਵਿੱਚ ਜਾ ਰਿਹਾ, ਜਿਹਦੀ ਜਿਸ ਦੀ ਬਾਂਹ ਨਾ ਅਕਾਲੀਆਂ ਨੇ ਫੜੀ, ਜਿਸ ਦੀ ਬਾਂਹ ਨਾ ਅੱਜ ਕਾਂਗਰਸ ਦੇ ਅਤੇ ਕੈਪਟਨ ਅਮਰਿੰਦਰ ਸਿੰਘ ਫੜ ਰਹੇ ਨੇ। ਔਰ ਇਹ ਇਸ ਦੀ ਨੌਬਤ ਇਸ ਕਰਕੇ ਆਈ ਕਿਉਂਕਿ ਜੋ ਪਿਛਲੇ ਦਿਨਾਂ ਤੋਂ ਜਾਂ ਪਿਛਲੇ ਕਈ ਅਰਸੇ ਤੋਂ ਰਿਪੀਟਡਲੀ ਸਾਡੇ 'ਤੇ ਫੈਸਲੇ ਜਿਹੜੇ ਥੋਪੇ ਜਾ ਰਹੇ ਸੀਗੇ, ਚਾਹੇ ਉਹ ਸੁੱਚਾ ਸਿੰਘ ਛੋਟੇਪੁਰ ਦਾ ਫੈਸਲਾ ਹੋਵੇ, ਚਾਹੇ ਉਹ ਗੁਰਪ੍ਰੀਤ ਸਿੰਘ ਘੁੱਗੀ ਦਾ ਫੈਸਲਾ ਹੋਵੇ, ਚਾਹੇ ਉਹ ਬਿਕਰਮਜੀਤ ਮਜੀਠੀਆ ਦੇ ਮਾਫ਼ੀ ਦਾ ਫੈਸਲਾ ਹੋਵੇ, ਜਾਂ ਹੁਣ ਇਹ ਜਿਹੜਾ ਲੀਡਰ ਆਫ ਓਪੋਜੀਸ਼ਨ ਦਾ ਇੱਕ ਟੈਲੀਫੋਨ ਤੋਂ ਟਵੀਟ ਕਰਕੇ ਫੈਸਲਾ ਕੀਤਾ ਗਿਆ ਜਿਹਦੇ ਵਿੱਚ MLAs ਨੂੰ ਜਿਸ ਤਰ੍ਹਾਂ ਆਪਾਂ ਡੈਮੋਕਰੇਟਿਕ ਤਰੀਕੇ ਦੇ ਨਾਲ ਲੈਜਿਸਲੇਟਿਵ ਵਿੰਗ ਦੀ ਆਪਾਂ ਮੀਟਿੰਗ ਸੱਦ ਕੇ ਉਹਨਾਂ ਦੀ ਰਾਏ ਲੈ ਕੇ ਆਪਾਂ ਨੂੰ ਇਸ ਪ੍ਰਕਿਰਿਆ ਨੂੰ ਫੋਲੋ ਕਰਨਾ ਚਾਹੀਦਾ ਸੀਗਾ, ਉਹ ਮਹਿਜ਼ ਟੈਲੀਫੋਨਾਂ ਦੇ ਉੱਤੇ ਰਾਏ ਲੈ ਕੇ ਟੈਲੀਫੋਨਾਂ ਦੇ ਉੱਤੇ ਵਟਸਐਪ ਦੇ ਚਿੱਠੀ ਭੇਜ ਕੇ ਕਿ ਸਾਈਨ ਕਰਕੇ ਤੁਸੀਂ ਇੱਥੇ ਭੇਜ ਦਿਓ। ਕਈ MLAs ਇਸ ਤਰ੍ਹਾਂ ਦੇ ਨੇ ਜਿਹੜੇ ਕਹਿੰਦੇ ਕਿ ਸਾਨੂੰ ਬੁਲਾਇਆ ਪੰਚਾਇਤੀ ਚੋਣਾਂ ਕਹਿ ਕੇ ਸੀਗਾ ਅਤੇ ਮੁੜ ਕੇ ਚਿੱਠੀ ਸਾਡੇ ਕੋਲ ਸਾਹਮਣੇ ਰੱਖ ਦਿੱਤੀ LOP ਦੀ। LOP ਦੇ ਅਹੁਦੇ ਤੋਂ ਮੈਨੂੰ ਲਾਏ ਜਾਣ ਦੀ ਸਵਾਲ ਸੁਖਪਾਲ ਸਿੰਘ ਖਹਿਰਾ ਨੂੰ ਹਟਾਉਣ ਦਾ ਨਹੀਂ ਗਾ, ਸਵਾਲ ਹੈ ਕਿ ਕੀ ਪੰਜਾਬ ਦੇ ਲੋਕ ਉਹਨਾਂ ਦੇ ਤਕਦੀਰ ਦੇ ਫੈਸਲੇ ਇਸੇ ਤਰ੍ਹਾਂ ਹੀ ਹੋਣਗੇ? ਪੰਜਾਬ ਇਹ ਫੈਸਲਾ ਕਰਨ ਵਾਸਤੇ ਅਸੀਂ ਆਪਣੀ ਇਹ ਆਮ ਆਦਮੀ ਪਾਰਟੀ ਦੀ ਵਾਲੰਟੀਅਰਸ ਕਨਵੈਨਸ਼ਨ ਬੁਲਾਈ ਆ 2 ਅਗਸਤ ਨੂੰ, ਔਰ ਇਸ ਦਰਮਿਆਨ
ਕੁਛ ਸਾਡੇ ਸਤਿਕਾਰਯੋਗ ਐਮ ਐਲ ਏਜ਼ ਨੇ ਕੋਸ਼ਿਸ਼ ਕੀਤੀ ਵੀ ਚਲੋ ਆਪਾਂ ਮਿਲ ਬੈਠ ਕੇ ਆਪਾਂ ਇਸ ਮਸਲੇ ਦਾ ਸਾਰਾ ਹੱਲ ਕੱਢੀਏ। ਸਾਨੂੰ ਅਚਾਨਕ ਦਿੱਲੀ ਤੋਂ ਸੁਣਿਆ ਹੋਇਆ, ਅਸੀਂ ਸਾਰੇ ਜਿਹੜੇ ਲਾਈਕ ਮਾਈਂਡਡ ਜਿਹੜੇ ਮੇਰੇ ਨਾਲ ਸਤਿਕਾਰਯੋਗ ਐਮ ਐਲ ਏਜ਼ ਨੇ, ਮੈਂ ਉਹਨਾਂ ਨਾਲ ਜਦੋਂ ਮਸ਼ਵਰਾ ਕੀਤਾ ਉਹ ਕਹਿੰਦੇ ਜੀ ਕਿ ਆਪਾਂ ਸਭ ਨੂੰ ਦਿੱਲੀ ਜਾ ਕੇ ਉਹਨਾਂ ਦੇ ਨਾਲ ਡਾਇਲੋਗ ਕਰਨਾ ਚਾਹੀਦਾ, ਗੱਲ ਤੋੜ ਨਹੀਂ ਚਾਹੀਦੀ, ਕਿਉਂਕਿ ਅਸੀਂ ਸਾਰੇ ਜਮਹੂਰੀ ਕਦਰਾਂ ਕੀਮਤਾਂ ਵਿੱਚ ਯਕੀਨ ਰੱਖਦੇ ਹਾਂ। ਮੈਂ ਆਪਣੇ ਐਮ ਐਲ ਏਜ਼ ਦਾ ਸਤਿਕਾਰ ਕਰਦੇ ਹੋਏ ਉਹਨਾਂ ਦੀ ਗੱਲ ਮੰਨਦੇ ਹੋਏ ਅਸੀਂ ਕੱਲ੍ਹ ਰਾਤ ਦਿੱਲੀ ਪਹੁੰਚੇ ਹਾਂ ਮਨੀਸ਼ ਸਿਸੋਡੀਆ ਜੀ ਦੇ ਘਰ। ਮੈਂ ਹੁਣ ਬਹੁਤ ਹੀ ਅੰਦਰ ਜਿਹੜੀਆਂ ਪ੍ਰਾਈਵੇਟ ਗੱਲਾਂ ਹੋਈਆਂ ਉਹਦੇ ਵਿੱਚ ਨਾ ਜਾਂਦਾ ਹੋਇਆ, ਲੇਕਿਨ ਜੋ ਸਾਡੇ ਐਮ ਐਲ ਏਜ਼ ਜਿਸ ਆਸ ਨਾਲ ਗਏ ਸੀਗੇ, ਜਿਹੜੀ ਮੰਗ ਨੂੰ ਲੈ ਕੇ ਗਏ ਸੀਗੇ ਜਾਂ ਜਿਹੜੀਆਂ ਗੱਲਾਂ ਕਹਿਣ ਗਏ ਸੀਗੇ, ਉੱਥੇ ਸਾਡਾ ਕੋਈ ਉਹਨਾਂ ਦੇ ਨਾਲ ਜਿਹੜਾ ਕਹਿ ਸਕਦੇ ਕਿ ਗੱਲ ਕੋਈ ਨਿਬੜ ਨਾ ਸਕੀ। ਅਤੇ ਉਪਰੰਤ ਸਾਡੇ ਕੋਲ ਹੋਰ ਕੋਈ ਚਾਰਾ ਨਹੀਂ ਸੀਗਾ, ਅਸੀਂ ਫਿਰ ਉੱਥੋਂ ਆਏ ਹਾਂ। ਅਤੇ ਆਣ ਕੇ ਮੈਂ ਅੱਜ ਤੁਹਾਨੂੰ ਇਹ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਆਉਣ ਵਾਲੇ ਸਮੇਂ 'ਚ ਇਹ ਜਿਹੜੀ ਆਮ ਆਦਮੀ ਪਾਰਟੀ ਦੀ ਵਰਕਰਸ ਕਨਵੈਨਸ਼ਨ ਹੋਊਗੀ ਵੋਲੰਟੀਅਰਸ, ਅਸੀਂ ਇਹ ਸਾਰਾ ਜਿਹੜਾ ਇਸ ਵਕਤ ਜੋ ਮੌਜੂਦਾ ਹਾਲਾਤ ਹੈ ਇਹ ਉਹਨਾਂ ਦੀ ਕਚਹਿਰੀ 'ਚ ਰੱਖ ਦੇਣਾ ਔਰ ਆਪਣੀ ਡੋਰ ਜਿਹੜੀ ਆ ਉਹ ਆਪਣੇ ਵੋਲੰਟੀਅਰਸ ਦੇ ਹੱਥ ਵਿੱਚ ਦੇ ਦੇਣੀ ਆ। ਅਤੇ ਫੈਸਲਾ ਉਹਨਾਂ ਨੇ ਲੈਣਾ ਵਾ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੂੰ ਕਿੱਦਾਂ ਚਲਾਉਣਾ। ਸਾਡੀ ਮਨਸ਼ਾ ਵਾ ਕਿ ਪੰਜਾਬ ਜਿਹੜਾ ਕਿ ਅੱਜ ਨਸ਼ਿਆਂ ਦੀ ਦਲਦਲ ਵਿੱਚ ਹੈ, ਬੇਰੁਜ਼ਗਾਰੀ ਦੀ ਦਲਦਲ ਵਿੱਚ ਹੈ, ਆਤਮ ਹੱਤਿਆ ਹੋ ਰਹੀਆਂ ਨੇ, ਬਹੁਤ ਕੁਛ ਹੋਰ ਪੰਜਾਬ ਦੇ ਵਿੱਚ ਜਿਹੜਾ ਕਦੀ ਪੰਜਾਬ ਦੇ ਬਾਰੇ ਕਦੀ ਸੁਣਿਆ ਨਹੀਂ ਸੀ ਗਿਆ, ਉਸ ਨੂੰ ਕੱਢਣ ਵਾਸਤੇ ਇਹ ਸਾਰਾ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਵਾ। ਔਰ ਨਾਲ ਮੈਂ ਇਹ ਵੀ ਅਸੀਂ ਇਹ ਵੀ ਯਤਨ ਕਰਾਂਗੇ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਜਿਹੜੇ ਮੋਢੀ ਮੈਂਬਰ ਸੀ, ਚੰਗੇ ਲੋਕ ਸੀਗੇ, ਜਿਹੜੇ ਪਿਛਲੇ ਕੋਈ 1.5-2 ਸਾਲ ਤੋਂ ਮਾਯੂਸ ਹੋ ਕੇ ਆਪਣੇ ਘਰਾਂ ਦੇ ਵਿੱਚ ਬਹਿ ਗਏ, ਅਸੀਂ ਉਹਨਾਂ ਨੂੰ ਵੀ ਫਰਿਆਦ ਕਰਾਂਗੇ ਕਿ ਨਿਕਲੋ। ਪੰਜਾਬੀ ਜਿਹੜੇ ਨੇ ਉਹ ਮਾਯੂਸ ਹੋਣ ਦੀ ਥਾਂ ਉਹਨਾਂ ਨੂੰ ਹਮੇਸ਼ਾ ਇਹ ਸਿਖਾਇਆ ਗਿਆ ਕਿ ਆਪਾਂ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਵਾ, ਆਪਾਂ ਜਜ਼ਬੇ ਦੇ ਨਾਲ ਰਹਿਣਾ ਵਾ। ਸੋ ਇਸ ਲਈ ਮੈਂ ਉਹਨਾਂ ਸਾਰੇ ਪੁਰਾਣੇ ਸਤਿਕਾਰਯੋਗ ਆਗੂਆਂ ਨੂੰ, ਵੋਲੰਟੀਅਰਸ ਨੂੰ ਜਿਹੜੇ ਘਰਾਂ 'ਚ ਸਾਰੇ ਮਾਯੂਸੀ ਦੇ ਆਲਮ 'ਚ ਬੈਠੇ ਆ ਜਾਂ ਉਹ ਸਮਝਦੇ ਕਿ ਨਹੀਂ ਜੋ ਸਾਡਾ ਟੀਚਾ ਸੀ ਇਸ ਪਾਰਟੀ ਦਾ ਇੱਕ ਨਵੇਂ ਤਰ੍ਹਾਂ ਦੀ ਰਾਜਨੀਤੀ ਇੰਟਰੋਡਿਊਸ ਕਰਨ ਦਾ, ਉਹ ਜਦ ਉਹਨਾਂ ਨੂੰ ਲੱਗਿਆ ਕਿ ਪ੍ਰਾਪਤ ਨਹੀਂ ਹੋ ਰਿਹਾ ਜਾਂ ਉਸ ਟੀਚੇ ਵੱਲ ਨੂੰ ਅਸੀਂ ਨਹੀਂ ਵੱਧ ਰਹੇ ਉਹ ਆਪਣੇ ਘਰਾਂ ਦੇ ਵਿੱਚ ਬੈਠ ਕੇ ਨੇ, ਮੈਂ ਉਹਨਾਂ ਨੂੰ ਅਪੀਲ ਕਰੂੰਗਾ ਕਿ ਆਪਾਂ ਦਿਲ ਨਹੀਂ ਹਾਰਨਾ, ਹੌਸਲਾ ਨਹੀਂ ਹਾਰਨਾ, ਆਪਾਂ ਆਓ ਆਪਾਂ ਇਸੇ ਪਲੇਟਫਾਰਮ ਨੂੰ ਆਪਾਂ ਇਸ ਨੂੰ ਔਰਗਨਾਈਜ਼ ਕਰੀਏ, ਇਸ ਨੂੰ ਠੀਕ ਕਰੀਏ,